ਫਿਰ ਬੋਲਦਾ ਬੁੱਢਾ ਬੁੜਕਦਾ, ਬੁੱਢਾ ਬੁੜਕਦਾ। ਬਈ ਬੁੱਢਾ ਬੁੜਕੇ ਨਾ ਤਾਂ ਹੋਰ ਕਿਆ ਕਰੇ, ਹੈਂ, ਤੁਸਾਂ ਨੂੰ ਪਤਾ ਵੀ ਨਹੀਂ ਲੱਗਦਾ ਪੂਰੇ ਹਿੰਦੁਸਤਾਨ ਅੰਦਰ ਕਾਂਗਰਸ ਦੇ ਜਿੱਥੇ ਜਿੱਥੇ ਮਾਣੂ ਦੀ ਹੈ ਵੱਡੇ ਵੱਡੇ ਸੇ ਸਾਰੇ ਪੱਤਿਆਂ ਸਾਈ ਵਰੇ ਤੇ ਕਪੜੇ ਤੇ ਪਰੇ ਕਵਰੇ ਜਾਏ ਕਰਦੇ ਹਨ, ਹੈਂ। ਉਹ ਤਾਂ ਦੇਖਿਆ ਤੁਸੀਂ ਮੱਧ ਪ੍ਰਦੇਸ਼ ਅੰਦਰ ਵੀ ਸਹੀ ਹੋਇਆ ਨਾ, ਕਿਤਨਾ ਮਾਣੂ ਤਾਂ ਕਹੋ ਤਾਂ ਚਲੀਏ, ਤੁਸੀਂ ਕੋਈ ਪਤਾ ਨਹੀਂ ਲੱਗਦਾ, ਕੋਈ ਸੋਚ ਸਮਝ ਨਹੀਂ ਆਉਂਦੀ। ਉਹ ਤਾਂ ਰਾਜਸਥਾਨ ਹੈ ਜਿੱਥੇ ਵੱਡੇ ਵੱਡੇ ਮੰਤਰੀ ਸੀ ਪਿਛੜੀ ਸਰਕਾਰ ਅੰਦਰ, ਸਹੀ ਵੀ ਆਵੇ ਖਿਸਕੀ ਆ ਪਰ ਪਾਸਾ ਜੋ, ਹੈਂ ਬਈ ਕੁਛ ਤਾਂ ਦੇਖੋ ਸਹੀ ਵਾਲੀ ਚੀਜ਼ਾਂ ਲਾਈਆਂ ਤੁਸੀਂ, ਆਵੇ ਹਿਮਾਚਲ ਅੰਦਰ ਵੀ ਕਰਨਾ। ਅਵੇ ਇੱਕ ਨੋਈ ਉਹ ਸੁਣੀਏ ਕਰਦੀ ਹੈ, ਹੈਂ, ਕਿ ਇੱਥੇ ਹਿਮਾਚਲ ਅੰਦਰ ਜਿਹੜੇ ਮੰਨੇ ਤੰਨੇ ਦੇ ਨੇਤਾ ਹੈ ਨਾ ਮਾਰੇ, ਅਤੇ ਕਾਂਗਰਸ ਦੇ ਅਧਿਅਕਸ਼ ਜਿਹੜੇ ਨਾ ਜਿਹੜਾ ਜੋ ਅਧਿਅਕਸ਼ ਪਦ ਘਾਟ ਆਈ ਦੇਣਾ, ਬਈ ਅਧਿਅਕਸ਼ ਪਦ ਘਾਟ ਆਈ ਦੇਣਾ ਅਤੇ ਬੋਲਣਾ ਚਾਹ ਬਾਈ ਕਿ ਮੰਡੀ ਇਲੈਕਸ਼ਨ ਲੜ, ਜੇ ਮੰਨੀ ਲਿਓ ਸਿੰਨਾ ਕਰੀ ਦੇਣ ਕਿ ਮੈਂ ਨਹੀਂ ਲੜਨਾ ਇਲੈਕਸ਼ਨ, ਮੈਂ ਤਾਂ ਬਈ ਅਧਿਅਕਸ਼ ਪਦ ਪਰ ਰਹਿਣਾ, ਤਾਂ ਤੁਸੀਂ ਕਿਆ ਕਰਨਾ ਬਈ, ਹੈਂ, ਫਿਰ ਤਿੰਨਾ ਜੋ ਜਾਂ ਤਾਂ ਫਿਰ ਤੁਸਾਂ ਦੀ ਗੱਲ ਮੰਨਣੀ ਪੈਣੀ ਜਾਂ ਫਿਰ ਪਾਰਟੀ ਛੱਡੀ ਕੇ ਜਾਣੇ ਪੈਣਾ। ਤੁਸੀਂ ਚਾਹੁੰਦੇ ਤਾਂ ਦੇ ਆਓ, ਅਤੇ ਦਿਆ ਨਹੀਂ ਹੋਣਾ ਚਾਹੀਦਾ ਨਾ ਬਈ, ਆਪਣੇ ਮਾਣੂ ਨੇ ਕੁਛ ਮੁੱਛ ਐਡਜਸਟਮੈਂਟ ਤਾਂ ਹੋਣੀ ਚਾਹੀਦੀ, ਚਲੋ ਪਾਰਟੀ ਦੇ ਉਸ ਕਦੇ ਉੱਪਰ ਸੋਚਣਾ ਚਾਹੀਦਾ, ਹੈ ਨਾ। ਫਿਰ ਆ ਜਾਣੀ ਗੱਲ ਨਾ ਤੁਸਾਂ ਦੀ ਹੋਈ ਵਾਲੀ, ਹੈਂ, ਕਿ ਜਾਈ ਕੇ ਤੁਸੀਂ ਵਿਕਰਮਾ ਕੀਤੇ ਹੋਰਾਂ 'ਚ ਲੜਾਓ। ਪਰ ਮੈਂ ਇੱਕ ਗੱਲ ਬੋਲਿਆ ਤੁਸਾਂ ਜੋ, ਜੇ ਮੰਨੀ ਲਿਓ ਮੰਡੀ ਵਾਲੀ ਸੀਟ ਕਾ ਟਿੱਕਾ ਹੋਰ ਇਲੈਕਸ਼ਨ ਲੜਦੇ ਇੰਨਾ, ਮੈਂ ਲਿਖ ਕੇ ਦਿੰਦਾ ਤੁਸਾਂ ਜੋ ਕਿ ਪੂਰੇ ਹਿਮਾਚਲ ਦੀਆਂ ਜਿਹੜੀਆਂ ਚਾਰ ਲੋਕ ਸਭਾ ਦੀਆਂ ਸੀਟਾਂ ਹਨ, ਤਿੰਨਾਂ ਅੰਦਰ ਸਭ ਕਾ ਜ਼ਬਰਦਸਤ ਟੱਕਰ ਦੇਣ ਵਾਲੇ ਟਿੱਕਾ ਜੀ ਹੋਣੇ ਹਨ, ਚਾਹੇ ਕਿੱਥੇ ਸੇ ਪ੍ਰਤੀਪਕਸ਼ ਨੇਤਾ ਕਹਿਣ ਸੇ ਆਪਣੇ ਪੁਰਾਣੇ ਮੁੱਖ ਮੰਤਰੀ ਜੈਰਾਮ ਠਾਕੁਰ ਹੋਈ ਵੀ ਲਿਖਣੀ ਜਾਂਗੇ ਨਾ, ਤਿੰਨਾਂ ਜੋ ਵੀ ਤਿੰਨਾਂ ਟਿੱਕਾ ਹੋਰਾਂ ਨੇ ਬਰਾਬਰ ਦੀ ਟੱਕਰ ਦੇਣੀ ਇਸ ਸੀਟਾਂ ਪਰ, ਇੱਕ ਮਾਨੂੰ ਸੇ ਹੈ ਮੈਨੂੰ ਲੱਗਦਾ। ਅਬ ਬਾਕੀ ਤਾਂ ਤੁਸੀਂ ਜਾਣੋ ਬਈ, ਮੈਂ ਗਰਾਟੀ ਦੇ ਆਦਮੀ ਅਨਪੜ੍ਹ ਦੇ ਆ, ਮੈਂ ਤਾਂ ਸਹੀ ਬੋਲਣਾ ਜੇ ਮੈਂ ਸੁਣਦਾ ਦਿਖਦਾ ਤੇ ਮਾਨੂੰ ਵੀ ਜਿਹੜੇ ਬੱਤੇ ਬਾਹਰ ਗੱਲਾਂ ਲਾਉਂਦੇ ਨੇ, ਵੈਸੇ ਤੁਸੀਂ ਗੱਲ ਲਾ ਹੀ ਦਿੰਦਾ, ਮੇਰੇ ਕੋਲ ਤਾਂ ਟਿਕਿੰਦਾ ਨਹੀਂ ਗਿਆ। ਅਬ ਦੇਖੋ ਨਾ ਤੁਸੀਂ ਹਮਾਰੇ ਸੇ ਅਬ ਜਿਹੜੀ ਸੀ ਨਾ ਬਾਗੀ ਧਿਆਣਾ ਚੁੱਕੀ ਕਿਸੇ ਰਿਸ਼ੀਕੇਸ ਲਿਖੀਏ, ਅਬ ਇਸ ਕੰਨੇ ਕਹਿ ਇਸੀ ਦੁੰਦਾ ਕਿ ਭਾਜਪਾ ਵਾਲੇ ਸੇ ਆਪਣਾ ਸੇ ਕਿਆ ਥਾ ਮਿਸ਼ਨ ਤੇ ਨੇਰਾ ਸੇ ਲੋਟਾ ਲੋਟਸ ਲੋਟਸ ਸੇ ਤਿਸਕਾ ਸੇ ਤਿਨਾ ਲੈ ਹਟੇ ਦੇ ਨਹੀਂ ਤੇ ਨੇਰਾ ਸੇ ਚਲੇ ਦਾ ਹੀ ਹੈ ਤਿਨਾ ਨੇ ਸੇ ਤਿਨਾ ਜੋ ਲੋਕ ਸਭਾ ਦੇ ਇਲੈਕਸ਼ਨਾਂ ਤਾਈਂ ਜਾਂ ਤਾਂ ਤਿੱਥੇ ਅੰਗੇਜ ਰੱਖਣਾ ਤੇ ਲੋਕ ਗੰਦਰੇ ਮੈਸੇਜ ਜਾਣਾ ਕਿ ਬਈ ਦੇਖੋ ਇੱਥੇ ਅਸਥਿਰਤਾ ਹੈ ਇੱਥੇ ਪਈ ਦੀ, ਹੈ ਨਾ। ਅਤੇ ਜਾਂ ਅਬ ਕੱਲ੍ਹ ਸੋਮਵਾਰ ਸੁਪਰੀਮ ਕੋਰਟ ਦਾ ਨਿਰਣੇ ਆਉਣਾ, ਸੇ ਕਹਿ ਨਿਰਣੇ ਦਿੰਦੇ ਸੇ ਤਾਂ ਮਾਨੀ ਕੋਰਟ ਹੀ ਜਾਣਦਾ ਨਾ, ਪਰ ਮੈਂ ਗਰੰਟੀ ਦੀ ਇਹ ਕਹਿੰਦਾ ਮੰਨੀ ਲਓ ਤੁਸੀਂ ਤਿੰਨਾਂ ਜੋ ਬੋਲਦੇ ਕਿ ਸਟੇ ਨਹੀਂ ਮਿਲਦਾ ਤਾਂ ਸੇ ਲਟਕਿਆ ਮਾਮਲਾ ਅੱਗੇ, ਜੇ ਸਟੇ ਮਿਲੀ ਆ ਤਾਂ ਤਿੰਨਾਂ ਜੋ ਵੋਟ ਪਾਉਣ ਦਾ ਅਧਿਕਾਰ ਵੀ ਮਿਲੀ ਆ ਤੇ ਪਿਆ ਨਾ ਫਿਰ ਹੋਰ ਗੜਪੰਜਾ ਆਵੇ ਤਾਂ ਬਾਈ ਆ। ਇੱਕ ਮੈਂ ਤੁਸੀਂ ਕਹਿੰਦੇ ਗੱਲ ਰਹਿਣਾ ਬੁਰੀ ਆ, ਇਹ ਜਿਹੜੇ 6 ਮਾਣੂ ਥੇ ਨਾ ਸੇ ਤਾਂ ਆਵੇ ਭਾਜਪਾ ਦੇ ਗਲੇ 'ਚ ਜੀਆਂ ਸਾਂਗੂ ਸਾਈਨ ਫਸੀਏ ਦੇ, ਹੈਂ, ਕਿਆ ਮੈਂ ਦੱਸਦਾ ਨਾ ਦੇਖਾ ਵਾਲਾ
ਅਵਸ਼ੇਨ ਮੰਨੀ ਲਿਓ ਇਹ ਸਾਰੇ ਜਿਹੜੇ ਹਾਲਾਤ ਹੀ ਨਾ ਮਾਰੇ ਨਾ ਇਹ ਇਆਂ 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 ਹੋਈ ਕੇ ਇਆਂ ਹੀ ਰਹਿਣ ਤਾਂ ਫਿਰ ਮਹਾਰਾਜ ਲੋਕ ਸਭਾ ਅਤੇ ਹਿਮਾਚਲ ਵਿਧਾਨ ਸਭਾ ਦੇ ਇਲੈਕਸ਼ਨ ਇਕੱਠੇ ਹੋਣ ਫਿਰ ਕਿਆ ਬਣਨਾ ਭਲਾ ਸੱਚੇ ਜਿਹੜੇ ਮਾਣੂ ਆ ਰਹੇ ਨੇ ਨਾ ਬਾਗੀ ਬੋਲਦੇ ਜੀ ਨਾ ਤੁਸੀਂ ਬਾਗੀ ਮੈਂ ਤਾਂ ਜਾਣ ਭਗਵਾਨ ਮੈਂ ਨਹੀਂ ਕੁਛ ਬਾਗੀ ਧਾਗੀ ਬੋਲਦਾ ਪਰ ਤੁਸੀਂ ਬੋਲਦੇ ਨਾ ਬਾਗੀ ਸੇ ਤੁਸੀਂ ਕਿੱਥੇ ਐਡਜਸਟ ਕਰਕੇ ਛੇ ਦੱਸਾਂ ਮਿੰਜੋ ਹੈਂ ਮੰਨੋ ਆਪ ਦੇਖੋ ਇੱਕ ਸੇ ਆਪਣੇ ਮਾਰਕੰਡੇ ਹੋਰਾਂ ਦੀ ਸੀਟਾਂ ਪਰ ਰਵੀ ਠਾਕੁਰ ਹੋਰੀ ਜਾਂਗੇ ਤਾਂ ਮਾਰਕੰਡੇ ਹੋਰਾਂ ਜੋ ਰਿਐਕਸ਼ਨ ਹੋਣਾ ਤਨੇਰੇ ਤਨੇਰੇ ਜਿਹੜੇ ਸੇ ਆਪਣੇ ਤਨੇਰੇ ਅਨੁਆਈ ਆ ਤਨੇਰੇ ਜਿਹੜੇ ਆਪਣੇ ਵੋਟਰ ਇਨ ਤਨੇਰੇ ਸਮਰਥਕ ਇਨ ਤਿੰਨਾਂ ਨੇ ਦਿਲ ਅੰਦਰ ਕਿਆ ਆਣੀ ਤਾਂ ਤਿੰਨਾਂ ਨੇ ਕਿਆ ਬਣਾਉਣਾ ਮੇਰਾ ਮੇਲ ਭਲਾ ਫਿਰ ਕੁਠੈਠ ਦਾ ਦਿਖਾ ਵਾਲਾ ਸੇ ਬਰਿੰਦਰ ਕੰਵਰ ਹੋਰੇ ਇਤਨੇ ਬੱਜੇ ਨੇਤਾ ਨੇ ਮੰਤਰੀ ਰਹੇ ਤਨੇਰੇ ਜੇ ਤਨੇਰੇ ਉਸ ਅੰਦਰ ਕੋਈ ਹੋਰ ਮਾਹੂ ਲਾਈ ਦਿੱਤਾ ਤਾਂ ਤਸੇੜਾ ਕਿਆ ਬਣਨਾ ਬਈ ਹੈਂ ਇਹ ਬੜੀ ਭਾਰੀ ਦੁਬਿਧਾ ਭਾਰੀ ਗੱਲ ਹੈ ਬਣੀ ਹੈ ਜੀ ਬਾਈ ਦੇਖਾ ਬਈ ਅਬ ਬੋਲਾ ਨਾ ਹੀ ਆ ਕਿਤਨੇ ਬੋਲਿਆ ਦੇਖਿਆ ਅੱਗੇ ਅੱਗੇ ਆਣੇ ਤੁਸੀਂ ਅਰੇ ਅੱਗੇ ਅੱਗੇ ਆਣੇ ਬਈ ਹੈਂ ਹਾਂ ਪਰ ਇੱਕ ਗੱਲ ਮੈਂ ਬੋਲੀ ਲੈਂਦਾ ਤੁਸੀਂ ਤੇ ਥੋੜ੍ਹਾ ਜਿਹਾ ਐਡਜਸਟਮੈਂਟ ਜਿਹੜਾ ਮੇਰੀ ਸੋਚਾ ਕਰਨੇ ਹੋਈ ਜਾਓ ਨਾ ਕੰਮ ਜਿਹੜਾ ਨਿਪਟੀ ਜਾਣਾ ਦੇਖੋ ਅਭੀ ਸੁਧੀਰ ਸ਼ਰਮਾ ਹੋਣਾ ਇੰਨਾ ਅਤੇ ਬਈ ਕਿਤੇ ਦਾ ਧਿਆਨ ਇੰਨਾ ਕਰਨਾ ਨਾ ਤੁਸੀਂ ਬੜੀ ਭਾਰੀ ਬੁਰੀ ਕੀਤੀ ਬਈ ਅਬੇ ਜੇ ਮਾਣੂ ਤਾਂ ਆਪਣੇ ਥੀ ਹੈ ਨਾ ਹੈ ਜੇ ਦੂਏ ਤ੍ਰੀਏ ਦਿਨ ਮੁਰਦਾਬਾਦ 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 ਹੈ ਉਹ ਤਾਂ ਤਨੇਰਾ ਸੇ ਪੁਤਲਾ ਫੂਕਣੇ ਵਾੜੇ ਤਾਂ ਲਾ ਦਿੱਤੀ ਹੈ ਉਹਦੇ ਬਾਅਦ ਤੁਸੀਂ ਸਿੱਖੇ ਹੁੰਦੇ ਸੀ ਵੱਡੇ ਵੱਡੇ ਤਨੇਰੇ ਸੇ ਬੋਰਡ ਹੋਰਡਿੰਗ ਦੋਰਡਿੰਗ ਟੁੱਟੇ ਪੱਜੇ ਚੁੱਕੇ ਅਤੇ ਸੁੱਟੇ ਪਰੇ ਹੈ ਫਿਰ ਸੇ ਲਾਇਆ ਤੀ ਨਾ ਜੋ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਵੀ ਸੀ ਨਾ ਤੇ ਥਕਾ ਵੀ ਕੱਢੀ ਪਾਏ ਤੁਸੀਂ ਹੈ ਐ ਭਾਈਆ ਤੇ ਖਬਰ ਦੇਣਾ ਪਾਰਟੀ ਦੀ ਕਿਤਨੀ ਸੇਵਾ ਕੀਤੀ ਹੈ ਸਵਰਗੀ ਪੰਡਿਤ ਸੰਤ ਰਾਮ ਹੋਰਾ ਦੇਖਾ ਕਿਤਨੇ ਵੱਡੇ ਨੇਤਾ ਸੀ ਕਾਂਗਰਸ ਦੇ ਅਤੇ ਨੇਹਰੇ ਪੁੱਤਰ ਨੇ ਤਨੇਰਾ ਬੀਜਨ ਹੈ ਸੁਧੀਰ ਸ਼ਰਮਾ ਹੋਰਾਂ ਦਾ ਬੀਜਨ ਦੇਖਾ ਸੀ ਉਹ ਕਿਆ ਹੁੰਦੀ ਸੀ ਰੱਸੀ ਪਰ ਸੇ ਕਿਆ ਚੱਲਦੀ ਸੀ ਟਰਾਲੀ ਦੇ ਰੱਜੂ ਮਾਰ ਕੇ ਕਿਆ ਰੋਪ ਦੇ ਸੇ ਕਿਤਨਾ ਬੜੀ ਧੀਣਾ ਨੇ ਉਹ ਕੀਤਾ ਬਈ ਤੁਸਾਂ ਜੋ ਧੀਣਾ ਅਗਰ ਸੁਧੀਰ ਸ਼ਰਮਾ ਹੋਰਾਂ ਕਹਿੰਦੇ ਬੜੀ ਭਾਰੀ ਐਲਰਜੀ ਬੜੀ ਭਾਰੀ ਦੁਸ਼ਮਣੀ ਆਈ ਜੀ ਨਾ ਚੁੱਕੋ ਫਿਰ ਤੁਸੀਂ ਸੇ ਰੱਜੂ ਮਾਰ ਕੇ ਧੜਕ ਵੀ ਸੱਚੋ ਫਰੇ ਹੈਂ ਜਾਂ ਸੇ ਸਾਡੇ ਵਿਕਾਸ ਮੰਤਰੀ ਸੇ ਮੇਰੇ ਪਰਮਾਤਮਾ ਧਰਮਸ਼ਾਲਾ ਦਾ ਕਿਤਨਾ ਵੱਡਾ ਤਿਨਾ ਨੇ ਸੁਧਾਰ ਕੀਤਾ ਵਿਕਾਸ ਕੀਤਾ ਤੁਸਾਂ ਕੁਛ ਦੁਸ਼ਮਣੀ ਅੰਦਰ ਪਈ ਹੈ ਦੋਸਤੋ ਹੈਂ ਉਸ ਗਲਾਂਦੇ ਨਾ ਦੁਸ਼ਮਣੀ ਖਰਾ ਤੁਸੀਂ ਜੀ ਭਰ ਕੇ ਖਰਾ ਜੀ ਭਰ ਕੇ ਪਰ ਜਖਣੀ ਸੇ ਦੋਸਤੀ ਹੋ ਨਾ ਤਾਂ ਸ਼ਰਮ ਨਹੀਂ ਆਉਣੀ ਚਾਹੀਦੀ ਹੈ ਨਾ ਸੇ ਕੁਛ ਤਾਂ ਕਰੋ ਮੈਨੂੰ ਪਤਾ ਹੈ ਚਾਹੇ ਸੇ ਰਜਿੰਦਰ ਰਾਣਾ ਹੋਰੀ ਹੋਣ ਚਾਹੇ ਸੁਧੀਰ ਸ਼ਰਮਾ ਹੋਰੀ ਹੋਣ ਤੁਸੀਂ ਤਿੰਨਾਂ 'ਚ ਲੈਣਾ ਨਹੀਂ ਚਾਹੁੰਦੇ ਤੁਸੀਂ ਲੈਣੇ ਨਹੀਂ ਚਾਹੁੰਦੇ ਤਾਂ ਪਰ ਜਿੱਥੇ ਸੇ ਜਾਣੇ ਨਾ ਸੇ ਬੜੇ ਭਾਰੀ ਸੇ ਬੋਲਦੇ ਨਾ ਬੜੇ ਭਾਰੀ ਤਕੜੇ ਕੈਂਡੀਡੇਟ ਬਣ ਸਕਦੇ ਅਗਰ ਤੁਸੀਂ ਸੁਣਾ ਸੁਧੀਰ ਸ਼ਰਮਾ ਹੋਰੀ ਕਾਂਗੜਾ ਚੰਬਾ ਸੰਸਦੀ ਖੇਤਰ ਅੰਦਰ ਖੜੀ ਜਾਂਦੇ ਹਨ ਭਾਜਪਾ ਦੀ ਟਿਕਟਾਂ ਪਰ ਤਾਂ ਦੋਸਤੋ ਸੋਚੋ ਬੜਾ ਕਿਆ ਰਿਜ਼ਲਟ ਹੋਣੇ ਹਨ ਹੈ ਸਮਾਈਲੀ ਮੈਨ ਕੀ ਆ ਸਮਾਈਲ ਕਰਦਾ ਫਿਰ ਲੱਗਣਾ ਤੁਸਾਂ ਜੋ ਪਤਾ ਹੈ ਉਹੀ ਅਸੀਂ ਰਜਿੰਦਰ ਰਾਣਾ ਹੋਰੀ ਅਗਰ ਮੰਨ ਲਓ ਹਮੀਰਪੁਰਾ ਦੀ ਸੰਸਦੀ ਸੀਟ ਕਾ ਖੜਿੰਦੇ ਹਨ ਤਾਂ ਪਹਿਲੇ ਵੀ ਖੜੋ ਹੋਏ ਸੀ ਹਾਂ ਅਨੁਰਾਗ ਠਾਕੁਰ ਹੋਣਾ ਦੇ ਸੰਦਰ ਖਿਲਾਫ ਸੇ ਪਹਿਲੇ ਵੀ ਖੜੋ ਹੋਏ ਥੇ ਕਾਂਗਰਸ ਕਾ
ਜੇ ਹਾਂ ਵੈਸੇ ਭਾਜਪਾ ਦੀ ਟਿਕਟਾਂ ਪਰ ਆਈਏ ਤਾਂ ਸੋਚੋ ਭਲਾ ਕਿਆ ਬਣੇਗਾ, ਹੈ ਜਿੱਤਣੇ ਦੇ ਚਾਂਸ ਹੋ ਹੀ ਜਾਂਦੇ ਹੈ ਨਾ। ਪਰ ਅਬ ਫਿਰ ਤੂੰ ਸਭ ਨਾ ਬਈ ਅਨੁਰਾਗ ਠਾਕੁਰ ਹੋਰੀ ਦਾ ਕਹਿ ਉਹ ਹੈ ਬਈ ਏਡੇ ਵੱਡੇ ਇਤਨੇ ਸੁਲਝੇ ਦੇ ਇਤਨੇ ਪਾਪੂਲਰ ਯੂਵਾ ਇਤਨੇ ਭਾਰੀ ਪੇਸ਼ੇ ਨੇਤਾ ਹਨ ਹਮਾਰੇ ਅਨੁਰਾਗ ਠਾਕੁਰ ਹੋਣਾ ਤਾਂ ਤਾਂ ਮੈਂ ਇਹ ਗੱਲ ਆਉਂਦਾ ਕਿ ਜੇ ਹਿੰਦੁਸਤਾਨ ਦੀ ਕੁਛ ਵੀ ਸੀਟ ਪਰ ਖੜੀ ਜਾਂਗੇ ਨਾ ਤਾਂ ਜੀਤੀ ਜਾਣਾ। ਤੇਰਾ ਜੋਸ਼ ਤੇਰੀ ਸੋਚ ਬੜੀ ਭਾਰੀ ਵੱਡੀ ਹੈ, ਬੜੀ ਵੱਡੀ ਹੈ। ਅਤੇ ਮੈਨੂੰ ਤਾਂ ਇੱਕੋ ਹੋ ਰਹਿੰਦਾ ਸੀ ਕੁਤੇ ਵੀ ਹਮਾਰੇ ਸੇ ਪਹਿਲੇ ਸੇ ਵਿਧਾਇਕ ਰੱਖੇ ਦੇ ਸੇ ਚੰਡੀਗੜ੍ਹ, ਤਾਂ ਅਗਰ ਸੇ ਅਨੁਰਾਗ ਠਾਕੁਰ ਹੋਰੀ ਚੰਡੀਗੜ੍ਹ ਵਾਲੀ ਸੀਟਾਂ ਕਾ ਖੜੀਂਦੇ ਤਾਂ ਕਿਵੇਂ ਨਹੀਂ ਜਿੱਤਣਾ ਭਲਾ। ਹੈਂ ਮੈਂ ਤਾਂ ਗਰਾਟੀ ਨਹੀਂ ਹੈ, ਛੋਟੀ ਦੀ ਗੱਲ ਆਉਂਦਾ ਮੇਰੀ ਗੱਲ ਜੋ ਸੱਚੀ ਮਤ ਮੰਦਾ ਬਈ ਮੈਂ ਤਾਂ ਜੇ ਬੋਲਣਾ ਨਾ ਮੈਂ ਤਾਂ ਬੋਲੀ ਦੇ ਰਹਿਣਾ ਨਾ ਮੈਨੂੰ ਤਾਂ ਆਵੇ ਬੋਲਣੇ ਦਾ ਉਹ ਹੈ ਮੈਨੂੰ ਪਤਾ ਹੈ ਮੈਂ ਬੋਲਣ ਬਗੈਰ ਰਹਿੰਦਾ ਨਹੀਂ ਹੈ ਨਾ ਅਤੇ ਮੈਂ ਬੋਲਿਆ ਅਵੇ ਕਿਆ ਪਤਾ ਕਿਆ ਹੁੰਦਾ ਹੈ ਨਾ। ਉਦਾਂ ਦਾ ਤੁਸੀਂ ਦੇਖੋ ਨਾ ਆਵੇ ਅਸੀਂ ਲਾਇਆ ਨਾ 1500 ਰੁਪਈਆ ਲੈਣੇ 1500 ਰੁਪਈਆ ਦੇਣੇ ਆਵੇ ਫਿਰ ਲੱਗੇ ਪੜੋਕੇ ਪੈਣੇ ਫਿਰ ਲੱਗੇ ਪੜੋਕੇ ਪੈਣੇ ਹੈ। ਆਵੇ ਤਾਂ ਪੁਰਾਣੇ ਹਮਾਰੇ ਜਿਹੜੇ ਨੇਤਾ ਪ੍ਰਤੀਪਕਸ਼ੀ ਨੇ ਆਪਣੇ ਮੁੱਖ ਮੰਤਰੀ ਸੀ ਜੈਰਾਮ ਠਾਕੁਰ ਹੋਣਾ ਕਿਹੜਾ ਫਿਰ ਬੋਲਿਆ ਬਈ ਇਹ ਜਾਂ ਜਾਂ ਬੋਲਿਆ ਇਲੈਕਸ਼ਨ ਲੱਗਦੇ ਅਤੇ ਤੁਸੀਂ 1500 ਰੁਪਈਏ ਦੀ ਕਿੱਥੇ ਕ ਯਾਦ ਆ ਜਾਂਦੀ ਹੈ। ਜਾਂ ਚ ਵਿਧਾਨ ਸਭਾ ਦੇ ਇਲੈਕਸ਼ਨ ਸ਼ੁਰੂ ਹੋਏ ਤਾਂ ਵੀ ਤੁਸੀਂ ਫਾਰਮਾਂ ਔਰਮਾਂ ਭਰੀਆਂ 1500 ਰੁਪਏ ਮਿਲੇਂਗੇ 1500 ਰੁਪਏ ਮਿਲੇਂਗੇ। ਆਵੇ ਫਿਰ ਲੋਕ ਸਭਾ ਦੇ ਇਲੈਕਸ਼ਨ ਲੱਗੇ ਅਤੇ ਆਵੇ ਫਿਰ ਤੁਸੀਂ ਫਾਰਮਾਂ ਲਾਈਆਂ ਬਣਾਏ 1500 ਮਿਲੇਗੇ 1500। ਉਹ ਬਈ ਜੇ ਪਹਿਲੇ ਬੋਲੇ ਜਿਹੜੀ ਫਾਰਮਾਂ ਭਰੀਆਂ ਨੇੜਾ ਤਾਂ ਹਿਸਾਬ ਦਿਓ ਸੇ ਕੁਦੀ ਗਈਆਂ ਫਿਰ ਬੋਲਦੇ ਤੁਸੀਂ ਬਸ 5 ਲੱਖ ਜਨਾਨੀਆਂ ਜੋ ਜੀ 1500 ਦੇਣੇ 1500 ਦੇਣੇ। ਮੈਨੂੰ ਨਹੀਂ ਪਤਾ ਕਿ ਆਂਕੜਾ ਕਿਤਨਾ ਹੈ ਦੇਣੇ ਕਿਤਨਿਆਂ ਜੋ ਦੇਣੇ, ਪਰ ਸੇ ਜੈਰਾਮ ਹੋਰੀ ਨੂੰ ਬੋਲਿਆ ਕਰਦੇ ਹੀ ਆ ਕਿ 5 ਲੱਖ ਜੋ ਦੇਣੇ ਤਾਂ ਬਾਕੀਆਂ ਦਾ ਕਿਆ ਕੁਛ ਬੋਲਣਾ ਬਈ ਬੜੀ ਭਾਰੀ ਸ਼ਰਤਾਂ ਲਾਈਆਂ ਬੜੀ ਭਾਰੀ ਉਹ ਲਾਈਆਂ ਵੀ ਸਰਕਾਰ ਨੇ ਪੈਸੇ ਦੇਣੇ ਤਾਂ ਸ਼ਰਤਾਂ ਉਰਤਾਂ ਤਾਂ ਹੋਣੀਆਂ ਹੀ ਨਾ ਇਹ ਥੋੜ੍ਹੀ ਉਹ ਕਰ ਦੇਣਾ। ਪਰ ਆਵੇ ਇੱਕ ਹੋਰ ਗੱਲ ਨਿਕਲੀ ਆਉਂਦੀ ਉਸਦੇ ਉੱਪਰ ਨਾ ਕਿ ਸਰਕਾਰ ਬੜੀ ਚੰਗੀ ਚੱਲੇ ਕਰਦੀ ਤੀ ਇਹ ਇਸ ਕਵੀ ਜ਼ਿਆਦਾ ਚੱਲਣੀ ਸੀ ਬੜੀ ਆ ਸੇ ਵਿੱਚ ਭਰ ਸੇ ਆਪਦਾ ਨਹੀਂ ਆਈ ਇਸ ਪਿਛਲੇ ਵਾਰ ਮੇਰੇ ਭਗਵਾਨ ਇੰਨਾ ਭਾਰੀ ਨੁਕਸਾਨ ਹੋਇਆ ਹਿਮਾਚਲ ਦਾ ਅਤੇ ਜਗ੍ਹਾ ਜਗ੍ਹਾ ਮਾਰੂ ਮਰੇ ਘਰ ਡਿੱਗੇ ਸੇ ਮਾਰੀ ਗੁਆੜੀਆਂ ਸੇ ਖੇਤਰ ਰੁੜੀਏ ਸੜਕਾਂ ਰੁੜੀਆਂ ਬੜਾ ਭਾਰੀ ਨੁਕਸਾਨ ਹੋਇਆ। ਜੇ ਸੇ ਨੁਕਸਾਨ ਨਹੀਂ ਹੁੰਦਾ ਜਾਂ ਕੇਂਦਰ ਵਾਲੀ ਸਰਕਾਰ ਇਹ ਬੋਲੇ ਭੇਜੀਆਂ ਬਈ ਪੈਸੇ ਨਹੀਂ ਦਿੱਤੇ ਜੇ ਕੇਂਦਰ ਵਾਲੀ ਸਰਕਾਰ ਪੈਸੇ ਭੇਜ ਦਿੰਦੀ ਤਾਂ ਸੋਚਾ ਵਾਲਾ ਹਿਮਾਚਲ ਕਿਤਨੀ ਪ੍ਰਗਤੀ ਕਰਨੇ ਅੱਗੇ ਹੋਣਾ ਤਾਂ ਚੜੇਦਾ ਕਿਤਨੀ ਸਪੀਟਾ ਕਰਨੇ ਅਤੇ ਵਿਕਾਸ ਹੋਣਾ ਤਾਂ ਹੋਏ ਕਰਦਾ। ਪਰ ਸੇ ਨਹੀਂ ਮਿਲੇ ਬੋਲੇ ਪੈਸੇ ਤਾਂ ਨਹੀਂ ਮਿਲੇ ਬਈ ਮਿੰਜੋ ਕਿਆ ਪਤਾ ਮੈਂ ਕਿਆ ਬੋਲਿਆ ਹੈ ਨਾ ਮੈਂ ਤਾਂ ਬੁੱਝਾ ਮੈਂ ਕਿਆ ਭੁੜਕਦੇ ਜਾਣਾ ਬੋਲਦੇ ਜਾਣਾ ਉਹ ਕਰਨੇ ਜਾਣਾ ਮਿੰਜੋ ਤਾਂ ਆਦਤ ਪੀਰੀ ਹੈ ਜਾਂ ਤਾਂ ਹੀ 2-4 ਗੱਲਾਂ ਤੁਸੀਂ ਕਰਨੇ ਨਹੀਂ ਨਾ ਲਾਈਆਂ ਤਾਂ ਹੀ ਮਿੰਜੋ ਵੀ ਚੈਨ ਨਹੀਂ ਪੈਂਦਾ। ਆਵੇ ਤਾਂ 5 ਤੋਰੀ ਵੀ ਆਏ ਹਾਂ ਮੁਕੇਸ਼ ਅਗਨੀਹੋਤਰੀ ਹੋਰਾਂ ਬੋਲੀ ਦੀ ਤਾਂ ਬੜੇ ਸਟ੍ਰਿਕਟ ਹੋਈ ਕਿ ਬਾਈ ਜਨ ਆਧਾਰ ਕਰਨੇ ਸਰਕਾਰ ਆਈ ਚਾੜੀ ਹਮਾਰੇ ਵਿਧਾਇਕ ਅਤੇ ਤਿੰਨਾ ਨੇ ਜਿਸ ਜੋ ਨੇ ਵੀ ਇਹ ਸਰਕਾਰ ਜੋ ਅਸਥਿਰ ਕਰਨੇ ਦੀ ਜਾਂ ਇਹਨਾਂ ਜੋ ਉਹ ਕਰਨ ਦੀ ਜਨ ਆਧਾਰ ਜੋ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ
ਤੇਣਾ ਕਹਿੰਦੇ ਕੜੇ ਉਸ ਕਹਿੰਦੇ ਨਿਪਟਣਾ ਬਈ ਠੀਕ ਬੋਲਦੇ ਨਿਪਟਣਾ ਚਾਹੀਦਾ ਬਾਈ ਠੀਕ ਤਰੀਕੇ ਕਹਿੰਦੇ ਹੈ ਨਾ ਅਗਰ ਤੁਸੀਂ ਆਪੂ ਵਿੱਚ ਲੜਦੇ ਨਹੀਂਗੇ ਤਾਂ ਇਹ ਅਸਾਂ ਇਹ ਜਿਹੜੇ 72 ਲੱਖ ਹਿਮਾਚਲ ਵਾਲੇ ਨੇ ਤਨੇਰਾ ਦੇਣ ਦੀ ਬਾਰਿਸ਼ ਕੌਣ ਆਉਣਾ ਤੁਸੀਂ ਤਾਂ ਆਪਣੇ ਆਪਣੇ ਲੜਦੇ ਰਹਿਣਾ ਮਾੜਾ ਕਾ ਬੋਲਣਾ ਨਾ ਤਾਂ ਬੋਲਦਾ ਨਾ ਮਾੜਾ ਬਣਗਾ ਕਹਿ ਨਾ ਬੋਲਦਾ ਫਿਰ ਤਾਂ ਬੋਲਦਾ ਜੀ ਬੁੱਢਾ ਬੁੜਕਦਾ ਬੁੱਢਾ ਬੁੜਕਦਾ ਬੁੱਢਾ ਬੁੜਕਦਾ ਬੁੱਢੇ ਨੇ ਬੁੜਕਣਾ ਜੀ ਬਸ ਇਹ ਖੰਡ ਲੈ ਕੇ ਚਲੀ ਜਾਣਾ ਹੋਰ ਕੋਈ ਹੋਰ ਤਰੱਕੀ ਦਾ ਤਾਂ ਕੰਮ ਨਹੀਂ ਹੋਣਾ ਬੁੱਢਾ ਬੁੜਕਦਾ ਬੁੜਕਦਾ ਬੁੱਢਾ ਬੁੜਕਦਾ ਬੁੜਕਦਾ ਮੈਂ ਬੁੜਕਦਾ ਬੁੜਕਦਾ ਮੈਂ ਬੋਲਦੇ ਰਹਿਣਾ ਬੋਲਦੇ ਰਹਿਣਾ ਤੁਸੀਂ ਕਹਿੰਦੇ ਬੋਲਦੇ ਰਹਿਣਾ ਤੁਸੀਂ ਸੁਣਦੇ ਰਹੋ ਹੈ ਨਾ